ਅਸੀਂ ਤਾਂ ਕੀਤਾ ਹਜੇ 3 ਮੱਝਾਂ ਤੋਂ ਕੰਮ ਸ਼ੁਰੂ। ਅੱਛਾ ਜੀ। ਹਾਂਜੀ, ਉੱਥੋਂ ਅੱਲਾ ਦੀ ਮਿਹਰਬਾਨੀ ਨਾਲ ਜਾਗ ਲੱਗਦੀ ਫਿਰ ਤੱਕ ਪਹੁੰਚ ਗਏ। ਟੋਟਲ ਅਸਾਂ 5 ਮੱਝਾਂ ਬਣਾਈਆਂ, 5 ਤੋਂ ਮੱਝਾਂ ਤੋਂ ਹੀ ਅਸਾਂ 14 ਮੱਝਾਂ ਕੀਤੀਆਂ। ਫਿਰ ਆਹ ਵਿੱਚ ਮੈਂ ਨਵੀਆਂ ਮੁੱਲ ਪਾਈਆਂ, ਨਹੀਂ ਤੇ ਮੱਝਾਂ ਤੋਂ ਮੱਝਾਂ ਪਾਈਆਂ। ਜ਼ਬਰਦਸਤ। ਕਿ ਤੁਹਾਡਾ ਮਹੀਨੇ ਦਾ ਜਿਹੜਾ ਦੁੱਧ ਹੈ ਤੁਸੀਂ ਦੱਸਿਆ ਕਿ 5 ਮਣ, ਇਹ ਕਿੰਨੇ ਦਾ ਬਣ ਜਾਂਦਾ ਹੈ? ਇਹ ਕੋਈ 5-5.5 ਲੱਖ ਦਾ ਬਣ ਜਾਂਦਾ ਮਹੀਨੇ ਦਾ ਜੀ। ਡੇਲੀ ਦਾ ਇਹ ਤਕਰੀਬਨ ਬਣਿਆ ਕੋਈ 18,000 ਰੁਪਏ ਦਾ। ਜ਼ਬਰਦਸਤ। 5-5.5 ਲੱਖ ਦਾ ਤੁਹਾਡਾ ਮਹੀਨੇ ਦਾ ਦੁੱਧ ਬਣਦਾ, ਉਹਦੇ 'ਚ ਤੁਹਾਡਾ ਖਰਚ ਕਿੰਨਾ ਆ ਜਾਂਦਾ? ਖਰਚ ਸਾਡਾ ਤਕਰੀਬਨ 2 ਲੱਖ, ਯਾਨੀ ਤੁਹਾਨੂੰ 3 ਲੱਖ ਜਿਹੜੀ ਉਹਦੀ ਬਚਤ ਹੋ ਰਹੀ ਹੈ। ਮਾਸ਼ਾਅੱਲਾ। ਕਿੰਨੀ ਦੇਰ ਤੋਂ ਜਾਨਵਰਾਂ ਦਾ ਕੰਮ ਕਰ ਰਹੇ ਹੋ? 10 ਸਾਲ ਤੋਂ। ਤੁਹਾਡੇ ਕੋਲ ਇਸ ਟਾਈਮ ਕਿੰਨੇ ਡੰਗਰ ਨੇ? ਤਕਰੀਬਨ 40 ਡੰਗਰ ਨੇ ਸਾਡੇ ਕੋਲ। ਲਹਿਰੀਆਂ ਮੱਝਾਂ ਕਿੰਨੀਆਂ ਨੇ? ਸਾਡੇ ਕੋਲ 18 ਨੇ। ਇਹ ਕੋਈ ਬਾਹਰ ਦੀਆਂ ਨੇ, ਕੋਈ ਚੀਚਾ ਵਤਨੀ। ਤੁਹਾਡੇ ਕੋਲੋਂ ਮੱਝ ਨੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਕਿੰਨਾ ਦਿੱਤਾ ਹੈ? 14 ਕਿਲੋ। ਲੋਕ ਬੜਾ ਦਾਵਾ ਕਰਦੇ ਨੇ ਜੀ। ਨਹੀਂ, ਝੂਠ ਹੈ ਸਾਰਾ। ਅੱਛਾ। 14-15 ਕਿਲੋ ਦੁੱਧ ਮੱਝ ਦਿੰਦੀ ਹੈ, ਜ਼ਿਆਦਾ ਤੋਂ ਜ਼ਿਆਦਾ। ਠੀਕ ਇਸ ਤੋਂ ਵੱਧ ਨਹੀਂ। ਅੱਛਾ, ਇਹ ਸਾਨੂੰ ਮੱਝ ਨਜ਼ਰ ਆ ਰਹੀ ਹੈ, ਇਹਦਾ ਇਹ ਸਿੰਘ ਹੈ, ਇਹ ਚਿਪਟਾ ਹੋਣਾ ਚਾਹੀਦਾ ਹੈ ਜਾਂ ਗੋਲ ਹੋਏ? ਨਹੀਂ, ਇਹ ਗੋਲ ਹੋਏ ਸੋਹਣਾ ਲੱਗਦਾ। ਅੱਛਾ, ਜਿਸ ਤਰ੍ਹਾਂ ਫੱਟੀਦਾਰ ਨਾ ਹੋਏ? ਨਹੀਂ, ਫੱਟੀਦਾਰ ਵੀ ਸੋਹਣਾ ਲੱਗਦਾ, ਨਾਲ ਗੋਲ ਵੀ ਹੋਣਾ ਚਾਹੀਦਾ। ਨਹੀਂ, ਮੈਂ ਪੁੱਛਣਾ ਚਾਹ ਰਿਹਾ ਕਿ ਜਿਹੜਾ ਫੱਟੀਦਾਰ ਹੁੰਦਾ ਹੈ ਉਹ ਪਹਿਚਾਨ ਹੁੰਦੀ ਹੈ ਨੀਲੀ ਬਾਰ ਦੀ? ਜੀ, ਕੁੰਡੀ। ਹਾਂਜੀ, ਠੀਕ ਹੋ ਗਿਆ। ਤੇ ਇਹ ਕੁੰਡਾ ਹੋਏ ਯਾਨੀ ਇਹ ਜਿਸ ਤਰ੍ਹਾਂ ਬਿਲਕੁਲ ਖੋਲ ਹੈ। ਠੀਕ ਹੋ ਗਿਆ। ਅੱਛਾ, ਤੁਸੀਂ ਦੱਸਿਆ ਕਿ 20 ਕਿਲੋ ਜਿਹੜੇ ਲੋਕ ਕਹਿੰਦੇ ਨੇ ਜਾਂ 22 ਕਿਲੋ, ਤੁਹਾਡੇ ਕੋਲ ਨਹੀਂ ਕੀਤਾ? ਨਹੀਂ, ਕਿਸੇ ਨਹੀਂ, ਨਾ ਹੀ ਕਰਦੀਆਂ। ਠੀਕ ਹੈ। ਹਾਂਜੀ। ਮੱਝਾਂ ਦੀ ਸੇਵਾ ਕਿਸ ਤਰ੍ਹਾਂ ਕਰਦੇ ਹੋ? ਸੇਵਾ ਬਸ ਪੱਠੇ ਚੰਗੇ ਪਾਈ ਦਾ। ਅੱਛਾ। ਠੀਕ ਹੈ ਨਾ। ਤੇ ਦੂਸਰਾ ਵੰਡਾ ਛਿੰਡਾ ਪਾਈ ਦਾ, ਖਲ ਪਾਈ ਦਾ, ਖਰਾ ਚੋਖਾ ਆਪਣਾ ਸੂੜੀ। ਉਹਨਾਂ ਦੱਸਿਓ ਜ਼ਰਾ ਹਿਸਾਬ ਲਾ ਕੇ, ਸੋਚ ਕੇ ਦੱਸਿਓ ਕਿ ਤੁਹਾਡਾ ਇੱਕ ਮੱਝ ਤੇ ਡੇਲੀ ਦਾ ਕਿੰਨਾ ਖਰਚ ਆਉਂਦਾ ਪਿਆ? ਇੱਕ ਮੱਝ ਤੇ ਤਕਰੀਬਨ ਸਾਡਾ ਡੇਲੀ ਦਾ ਖਰਚਾ ਤਕਰੀਬਨ 250-300 ਰੁਪਇਆ ਹੈ। 250 ਨੇ। ਸਾਡੀ ਮੱਝ ਤਕਰੀਬਨ ਘੱਟ ਤੋਂ ਘੱਟ भी 8-9 महीने दूध दे के फिर बंद। बिस्मिल्लाहिर्रहमानिर्रहीम। अस्सलाम वालेकुम व्यूअर्स, आप देख रहे हैं बिज़नेस इन्फो ऑफिशियल। मैं हूं बिलाल नज़ीर। वारिस साहब की बहुत ही नायाब, कीमती और सच्ची खरी बातें। जी हाँ नाजरीन, आपने चंद लम्हात के लिए उनकी बातें सुन ली हैं और बहुत ही मुफीद कारामद गुफ्तगू कर रहे हैं वारिस भाई। मुझे उम्मीद है कि ऐसी बातें आपने पहले नहीं सुनी होंगी। तो नाजरीन, नए पुराने कारोबारी हज़रात और शौकीन लोगों के लिए ये वीडियो बहुत ही कारामद है, और अगर आपके काम की ये वीडियो नहीं है तो उन लोगों तक पहुंचा दीजिए जिनको ऐसी वीडियोस की ज़रूरत होती है। तो नाज़रीन, वीडियो आखिर तक ज़रूर देखिएगा मुकम्मल इंटरव्यू के लिए। तो आइए वीडियो शुरू करते हैं। तो वीडियो शुरू करने से पहले जल्दी से हमारे चैनल को सब्सक्राइब कीजिए, साथ में बेल आइकन को भी दबा दीजिए, और फेसबुक के नाज़रीन हमारे पेज को फॉलो और लाइक भी ज़रूर कीजिएगा। अस्सलाम वालेकुम। वालेकुम सलाम। भाईजान की हाल है थोड़ा? ठीक ठाक। भाईजान अपना नाम दस्यो जरा। वारिस अली। ਵਾਰਿਸ ਅਲੀ ਸਾਹਿਬ, ਜਗ੍ਹਾ ਕਿਹੜੀ ਹੈ? जोइयां। ਜੋਈਆਂ। ਮਾਸ਼ਾਅੱਲਾ। ਕਿੰਨੀ ਦੇਰ ਤੋਂ ਜਾਨਵਰਾਂ ਦਾ ਕੰਮ ਕਰ ਰਹੇ ਹੋ? 10 साल। 10 ਸਾਲ ਤੋਂ। ਉਸ ਤੋਂ ਪਹਿਲੇ ਕੋਈ ਹੋਰ ਵੀ ਕੰਮ ਕਰਦੇ ਹੋ? ਉਹ ਜ਼ਿਮੀਂਦਾਰੀ ਕਰੀ ਦਾ। ਠੀਕ ਹੈ। ਜੀ। ਤੇ ਸ਼ੁਰੂ ਤੋਂ ਇਹੀ ਕੰਮ ਕੀਤਾ ਫਿਰ ਦਾ ਮਤਲਬ ਹੈ? ਹਾਂਜੀ, ਇਹ ਕੀਤਾ। ਠੀਕ ਹੋ ਗਿਆ। ਅੱਛਾ, ਵਾਰਿਸ ਸਾਹਿਬ ਇਹ ਦੱਸਿਓ ਕਿ ਤੁਹਾਡੇ ਕੋਲ ਇਸ ਟਾਈਮ ਕਿੰਨੇ ਡੰਗਰ ਨੇ? ਤਕਰੀਬਨ 40 ਡੰਗਰ ਨੇ ਸਾਡੇ। 40 ਡੰਗਰਾਂ ਦੇ ਵਿੱਚ ਛੋਟੇ ਮੋਟੇ ਜਾ ਸਾਰੇ ਪਾ ਕੇ ਕਿੰਨੇ? ਇਹ ਸਾਰੇ ਟੋਟਲ 40 ਬੰਦੇ ਨੇ ਜਾਂ ਛੋਟੇ ਜਾ ਅਲੱਗ ਨੇ? ਸਾਰੇ ਨਹੀਂ, ਸਾਰੇ ਪਾ ਕੇ। ਠੀਕ ਹੋ ਗਿਆ। ਮਾਸ਼ਾਅੱਲਾ। ਇਹਨਾਂ ਡੰਗਰਾਂ ਵਿੱਚ ਤੁਹਾਡੇ ਕੋਲ ਲਹਿਰੀਆਂ ਮੱਝਾਂ ਕਿੰਨੀਆਂ ਨੇ? ਸਾਡੇ ਕੋਲ 18 ਨੇ। 18 ਲਹਿਰੀਆਂ ਨੇ। ਠੀਕ ਹੈ। ਬਾਕੀ ਛੋਟੇ ਜਾ ਨੇ? ਨਹੀਂ, ਵਿੱਚ ਮੱਝਾਂ ਗੱਬਣ ਨੇ। ਅੱਛਾ, ਗੱਬਣ ਵੀ ਨੇ। ਠੀਕ ਹੈ। ਮਾਸ਼ਾਅੱਲਾ। ਡੰਗਰ ਤੁਹਾਡੇ ਬਹੁਤ ਸੋਹਣੇ ਨੇ। ਇਹ ਦੱਸੋ ਕਿ ਕਿੱਥੋਂ ਲੈ ਕੇ ਆਏ ਹੋ ਸਾਰੇ ਡੰਗਰ? ਇਹ ਕੋਈ ਬਾਹਰ ਦੀਆਂ ਨੇ, ਕੋਈ ਚੀਚਾ ਵਤਨੀ। ਬਾਹਰੋਂ ਚੀਚਾ ਵਤਨੀ ਤੁਸੀਂ ਲੈਂਦੀਆਂ ਨੇ। ਠੀਕ ਹੈ। ਇਹ ਦੱਸਿਓ ਕਿ ਆਪ ਹੀ ਜਾ ਕੇ ਲੈ ਕੇ ਆਏ ਹੋ ਜਾਂ ਫਿਰ ਉੱਥੇ ਜਾ ਕੇ? ਤਰੀਕਾਕਾਰ ਕੀ ਹੈ? ਅਗਰ ਉੱਥੇ ਜਾ ਕੇ ਡੰਗਰ ਲੈਣਾ ਹੋਏ ਔਰ ਨੁਕਸਾਨ ਤੋਂ ਬਚਣਾ ਹੋਏ, ਉਹਦਾ ਕੀ ਤਰੀਕਾਕਾਰ ਹੈ? ਕੁਝ ਲੋਕ ਜਾਂਦੇ ਨੇ, ਉਹਨਾਂ ਨੂੰ ਦਾ ਲੱਗ ਜਾਂਦਾ। ਨਹੀਂ, ਦਾਤ ਇਨਸ਼ਾਅੱਲਾ ਨਹੀਂ ਹੈ। ਇਸ ਤਰ੍ਹਾਂ ਹੀ ਪਾਸ ਕਰਕੇ ਉੱਥੋਂ ਲੈਂਦੇ ਹਾਂ। ਅੱਛਾ। ਹਾਂਜੀ। ਤੁੰਝ ਵੀ ਗਾਰੰਟੀ ਤੋਂ ਲਿਆਈਦਾ। ਅਗਰ ਮੱਝ ਗਲਤ ਨਿਕਲ ਆਏ ਵਾਪਸ ਵੀ ਜਾਂਦੀ ਹੈ। ਅੱਛਾ। ਜਿਹੜੇ ਬੰਦੇ ਨੇ ਸਾਡੇ ਅੱਗੇ। ਠੀਕ ਹੈ। ਹਾਂਜੀ। ਤੇ ਅਗਰ ਉਹ ਕੋਈ ਮਸਲਾ ਬਣ ਜੇ ਤੇ ਤੁਹਾਡੀ ਉਹਨਾਂ ਨਾਲ ਗੱਲ ਹੁੰਦੀ ਹੈ ਕਿ ਅਸੀਂ ਇਹ ਵਾਪਸ ਕਰ ਜਾਣੀ ਹੈ, ਡਨ ਕਰਕੇ ਆਉਂਦੇ ਹੋ? ਜੀ ਬਿਲਕੁਲ। ਯਾਨੀ ਇਹ ਵੀ ਇੱਕ ਅੱਛਾ ਤਰੀਕਾ ਹੈ। ਹੁਣ ਉੱਥੇ ਜਾ ਕੇ ਅੱਡਿਆਂ 'ਚ ਲੈਂਦੇ ਹੋ ਜਾਂ ਚੱਕਾਂ 'ਚ ਖਰੀਦਦੇ ਹੋ? ਅਸੀਂ ਅੱਡਿਆਂ ਤੋਂ ਲੈਂਦੇ, ਮੰਡੀ 'ਚੋਂ ਲਈਏ ਮੱਝਾਂ। ਬਿਹਤਰ ਕਿਹੜਾ ਰਹਿੰਦਾ? ਬਿਹਤਰ ਤੇ ਪਿੰਡ ਹੀ ਰਹਿੰਦੇ ਨੇ, ਫਿਰ ਤੁਰ ਕੇ ਬੰਦਾ ਲੈ ਤੇ, ਪਰ ਨਹੀਂ, ਅਸੀਂ ਨਹੀਂ ਫਿਰਦੇ ਚੱਲ। ਨਹੀਂ ਫਿਰਦੇ? ਨਹੀਂ। ਅੱਛਾ, ਯਾਨੀ ਤੁਸੀਂ ਉਹ ਜਿਹੜੇ ਤੁਹਾਡੇ ਅੱਗੇ ਅਗਲੇ ਬੰਦੇ ਨੇ ਉਹਨਾਂ ਦਾ ਤੁਸੀਂ ਬਿਲੀਵ ਕਰਦੇ ਹੋ? ਹਾਂਜੀ। ਤੇ ਕਦੀ ਐਸਾ ਹੋਇਆ ਕਿ ਤੁਸੀਂ ਉਹਨਾਂ ਕੋਲ ਮੱਝ ਜਾਂ ਡੰਗਰ ਕੋਲ ਲਿਆਂਦਾ ਹੋਏ ਤੇ ਉਹ ਖਰਾਬ ਨਿਕਲ ਆਇਆ ਹੋਏ? ਨਹੀਂ, ਤਕਰੀਬਨ ਨਹੀਂ ਯਾਰ। ਜ਼ਬਰਦਸਤ। ਠੀਕ ਹੋ ਗਿਆ। ਅੱਛਾ, ਇਹ ਦੱਸਿਓ ਕਿ ਡੰਗਰ ਜਦੋਂ ਤੁਸੀਂ ਲਿਆਂਦੇ ਹੋ ਉਹਦਾ ਕੀ ਤਰੀਕਾਕਾਰ ਹੁੰਦਾ ਹੈ? ਕਿ ਉਹ ਪਹਿਲੇ ਡੰਗਰ ਖਰੀਦੀਦਾ, ਇੱਕ ਇੱਕ ਕਰਕੇ ਖਰੀਦਦੇ ਹੋ ਜਾਂ ਇਕੱਠੇ ਹੀ ਲਿਆਂਦੇ ਹੋ? ਅਸੀਂ ਇੱਕ ਇੱਕ ਕਰਕੇ ਲੈਂਦੇ ਹਾਂ। ਕਈ ਵਾਰ ਸਾਡੇ ਕੋਲ ਉਹ ਬੰਦੇ ਕੋਲ ਡੰਗਰ ਵੱਧ ਹੋਣ ਪਸੰਦ ਆ ਜਾਂਦੇ, ਇਕੱਠੇ ਸੌਦਾ ਕਰ ਲਈਏ। ਬਿਹਤਰ ਕੀ ਰਹਿੰਦਾ, ਇੱਕ ਜਾਂ ਜ਼ਿਆਦਾ? ਜ਼ਿਆਦਾ ਜੀ ਬੰਦਾ ਬਿਹਤਰ ਰਹਿੰਦਾ ਵੇ। 2-4 ਇਕੱਠੀਆਂ ਲੈ ਬੰਦਾ ਉਹਦੇ 'ਚ ਬਿਹਤਰ ਰਹਿੰਦਾ। ਠੀਕ ਹੈ। ਜ਼ਾਹਰ ਦਾ ਕਿਰਾਇਆ ਸ਼ਰਾਇਆ ਜਿਹੜਾ ਨਾ ਫਿਰ ਉਹ ਕੰਮ ਹੋ ਜਾਂਦਾ। ਅੱਛਾ, ਹੁਣ ਇਹ ਦੱਸਿਓ ਕਿ ਤੁਸੀਂ ਜਦੋਂ ਉੱਥੇ ਜਾਣਾ, ਮੱਝ ਦੀਆਂ ਕਿਹੜੀਆਂ ਪਹਿਚਾਨਾਂ ਨੇ ਜਿਹਦਾ ਖਾਸ ਖਿਆਲ ਰੱਖਣਾ? ਬਸ ਮੱਝ ਥਾਨਵਾਨਾ ਸੋਹਣਾ ਹੋਏ। ਠੀਕ ਹੈ। ਠੀਕ ਹੈ। ਸਿੰਘ ਕੁੰਡੇ ਹੋਣ। ਸਹੀ ਹੈ। ਬਸ
ਇਸ ਤੋਂ ਇਲਾਵਾ ਪੁੱਛਲ ਉਹਦੀ ਪੁੱਛਲ ਲੰਮੀ ਹੋਏ, ਥੱਲੇ ਲੱਗਦੀ ਹੋਏ। ਠੀਕ ਹੈ। ਹਾਂਜੀ, ਪਤਲੀ ਪੁੱਛਲ ਹੋਏ। ਠੀਕ ਹੈ। ਚਮੜੀ ਕਿਹੋ ਜਿਹੀ ਹੋਏ? ਬਰੀਕ ਚਮੜੀ। ਹਾਂਜੀ। ਇਹ ਦੱਸਿਓ ਕਿ ਇਹ ਜਿਹੜੀ ਪੁੱਛਲ ਹੈ ਇਹ ਤੁਸੀਂ ਕਿਹਾ ਕਿ ਥੱਲੇ ਜ਼ਮੀਨ ਤੇ ਲੱਗਦੀ ਹੈ, ਜ਼ਮੀਨ ਤੋਂ ਕਿੰਨੀ ਉੱਚੀ ਹੋਏ? ਇਹ ਤੁਹਾਡੇ ਸਾਹਮਣੇ ਹੀ ਤਕਰੀਬਨ ਜਿਹੜਾ ਨਾ ਕੋਈ ਅੱਧਾ ਫੁੱਟ ਉੱਚੀ ਹੈ। ਜ਼ਬਰਦਸਤ। ਇਹ ਜਿਹੜੀ ਹੈ ਇਹ ਮੱਝ ਇਹ ਚੀਚਾ ਵਤਨੀ ਦੀ ਹੈ। ਅੱਛਾ, ਚੀਚਾ ਵਤਨੀ ਦੀਆਂ ਮੱਝਾਂ ਜਿਹੜੀਆਂ ਉਹਨਾਂ ਦੀ ਪਹਿਚਾਣ ਹੋ ਰਹੀ ਤੇ ਬੂਰੇ ਵਾਲਿਆਂ ਦੀਆਂ ਹੋਰ ਨੇ ਜੀ। ਇਹਦੇ ਚ ਕੀ ਖਾਸੀਅਤ ਹੈ ਦੱਸਿਓ ਹਾਂ ਜ਼ਰਾ। ਇਹਦੇ ਚ ਇਹ ਵੀ ਕਦੇ ਥਾਣੇ ਦੀ ਮੁੱਠੀ ਹੁੰਦੇ ਨੇ, ਸਿੰਘ ਕੁੰਡੇ ਹੁੰਦੇ ਨੇ। ਠੀਕ ਹੈ। ਪਤਲਾ ਮੂੰਹ ਹੁੰਦਾ, ਬਾਹਰ ਦੇ ਜਿਹੜਾ ਭਾਰਾ ਮੂੰਹ ਹੁੰਦਾ ਵੱਡਾ। ਅੱਛਾ। ਹਾਂਜੀ, ਇਹਨਾਂ ਦਾ ਪਤਲਾ ਮੂੰਹ ਹੁੰਦਾ ਜੀ। ਚੀਚਾ ਵਤਨੀ। ਠੀਕ ਹੈ। ਇਹ ਜਿਹੜੀ ਹੱਡੀ ਹੈ ਪਿੱਛੇ ਇਹਦੇ ਬਾਰੇ ਚ ਕੋਈ ਆਈ ਲਮਕੇ ਹੈ ਜਿਹੜੀ ਮੱਝਾਂ ਦੀਆਂ ਹੱਡੀਆਂ ਨੇ? ਹੱਡੀ ਦੀ ਹੋਏ ਤੋਂ ਦੁਬਾਰਾ ਦੇ ਦਿੰਦੀ। ਠੀਕ ਹੈ। ਇਹ ਕੱਡੀ ਦੀ ਹੋਏ। ਧੁੰਨੀ ਔਰ ਕਰੋਲੀ ਦੇ ਬਾਰੇ ਚ ਕੀ ਕਹਿੰਦੇ ਹੋ ਤੁਸੀਂ? ਧੁੰਨੀ ਜਿਹੜੀਆਂ ਬਾਹਰ ਦੀਆਂ ਉਹਨਾਂ ਦੀਆਂ ਵੱਡੀਆਂ ਹੁੰਦੀਆਂ ਨੇ, ਜਿਹੜੀ ਚੀਚਾ ਵਤਨੀ ਨੂੰ ਛੋਟੀ ਹੁੰਦੀ ਹੈ। ਠੀਕ ਹੈ। ਤੁਹਾਡੇ ਕੋਲੋਂ ਮੱਝ ਨੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਕਿੰਨਾ ਦਿੱਤਾ ਹੈ? 14 ਕਿਲੋ। ਲੋਕ ਬੜਾ ਦਾਵਾ ਕਰਦੇ ਨੇ ਜੀ। ਨਹੀਂ, ਝੂਠ ਹੈ ਸਾਰਾ। ਅੱਛਾ। 14-15 ਕਿਲੋ ਦੁੱਧ ਮੱਝ ਦਿੰਦੀ ਹੈ, ਜ਼ਿਆਦਾ ਜ਼ਿਆਦਾ। ਠੀਕ ਇਸ ਤੋਂ ਵੱਧ ਨਹੀਂ। ਅੱਛਾ, ਇਹ ਸਾਨੂੰ ਮੱਝ ਨਜ਼ਰ ਆ ਰਹੀ ਹੈ ਤਾਂ ਇਹ ਸਿੰਘ ਹੈ, ਇਹ ਚਿਪਟਾ ਹੋਣਾ ਚਾਹੀਦਾ ਹੈ ਜਾਂ ਗੋਲ ਹੋਏ? ਨਹੀਂ, ਗੋਲ ਹੋਏ ਸੋਹਣਾ ਲੱਗਦਾ। ਅੱਛਾ, ਜਿਸ ਤਰ੍ਹਾਂ ਫੱਟੀਦਾਰ ਨਾ ਹੋਏ? ਨਹੀਂ, ਫੱਟੀਦਾਰ ਵੀ ਸੋਹਣਾ ਲੱਗਦਾ, ਨਾਲ ਗੋਲ ਵੀ ਹੋਣਾ ਚਾਹੀਦਾ। ਨਹੀਂ, ਮੈਂ ਪੁੱਛਣਾ ਚਾਹ ਰਿਹਾ ਕਿ ਜਿਹੜਾ ਫੱਟੀਦਾਰ ਹੁੰਦਾ ਹੈ ਉਹ ਪਹਿਚਾਣ ਹੁੰਦੀ ਹੈ ਨੀਲੀ ਬਾਰ ਦੀ? ਜੀ, ਕੁੰਡੀ। ਹਾਂਜੀ। ਠੀਕ ਹੋ ਗਿਆ। ਤੇ ਇਹ ਕੁੰਡਾ ਹੋਏ ਯਾਨੀ ਜਿਸ ਤਰ੍ਹਾਂ ਬਿਲਕੁਲ ਖੋਲ ਹੈ। ਠੀਕ ਹੋ ਗਿਆ। ਅੱਛਾ, ਤੁਸੀਂ ਦੱਸਿਆ ਕਿ 20 ਕਿਲੋ ਜਿਹੜੇ ਲੋਕ ਕਹਿੰਦੇ ਨੇ ਜਾਂ 22 ਕਿਲੋ ਤੁਹਾਡੇ ਕੋਲ ਨਹੀਂ ਕੀਤਾ? ਨਹੀਂ, ਕਿਸੇ ਨਾ ਹੀ ਕਰਦੀਆਂ ਨੇ। ਠੀਕ ਹੈ। ਹਾਂਜੀ। ਮੱਝਾਂ ਦੀ ਸੇਵਾ ਕਿਸ ਤਰ੍ਹਾਂ ਕਰਦੇ ਹੋ? ਸੇਵਾ ਬਸ ਪੱਠੇ ਚੰਗੇ ਪਾਈ ਦਾ। ਅੱਛਾ। ਠੀਕ ਹੈ ਨਾ। ਤੇ ਦੂਸਰਾ ਵੰਡਾ ਛਿੰਡਾ ਪਾਈ ਦਾ, ਖਲ ਪਾਈ ਦਾ, ਖਰਾ ਚੋਖਾ ਆਪਣਾ ਸੂੜੀ, ਹੋਰ ਕੋਈ ਨਹੀਂ। ਉਹਦਾ ਫੁੱਟ ਨਹੀਂ ਪਾਈ ਦਾ। ਅੱਛਾ, ਫੀਡ ਨਹੀਂ ਦੁੱਧ ਵਾਲਾ ਵੰਡਾ ਸੀ, ਦੂਸਰਾ ਵੀ ਨਹੀਂ ਪਾਉਂਦੇ ਜਿਹੜਾ ਨਿਕਲਿਆ ਦਾ ਨਵਾਂ। ਉਹਦਾ ਤੁਸੀਂ ਪਾ ਕੇ ਵੇਖਿਆ? ਕੋਈ ਨੁਕਸਾਨ ਹੈ ਡੰਗਰ ਵਾਸਤੇ। ਨੁਕਸਾਨ ਹੈ। ਕੀ ਨੁਕਸਾਨ ਹੈ? ਡੰਗਰ ਉਹਦੇ ਨਾਲ ਜੀ ਸਾਰੇ ਜਿਹੜਾ ਚੋਕ ਹੁੰਦਾ ਵੇ, ਲਿਸਾ ਹੋ ਜਾਂਦਾ ਵੇ। ਪਾ ਕੇ ਵੇਖਿਆ ਇੱਕ ਦੋ ਮੱਝ ਨੂੰ ਤੇ ਉਹ ਨੁਕਸਾਨ ਹੋਇਆ? ਹਾਂਜੀ। ਯਾਨੀ ਤੁਸੀਂ ਕਹਿ ਰਹੇ ਹੋ ਕਿ ਇਸ ਟਾਈਮ ਜਿਹੜੇ ਮਸ਼ਹੂਰੀ ਵੰਡੇ ਆਏ ਨੇ? ਹਾਂਜੀ। ਇਹ ਜਿਹੜਾ ਪੱਠਾ ਵੇ ਇਹਦੇ ਨਾਲ ਜਿਹੜਾ ਦੂਸਰਾ ਡੰਗਰ ਰਹਿੰਦਾ ਵੀ ਸੌਖਾ, ਖਾਂਦਾ ਵੀ ਠੀਕ ਹੈ। ਖਲ ਜਿਹੜੀ ਇਹ ਵੰਡੇਵਿਆਂ ਦੀ ਘਰ ਹੈ, ਸੂੜੀ ਹੈ, ਇਹਦੇ ਨਾਲ ਡੰਗਰ ਲਿਸਾ ਨਹੀਂ ਹੁੰਦਾ। ਠੀਕ ਹੈ। ਦੁੱਧ ਵੀ ਚੰਗਾ ਦਿੰਦਾ। ਅੱਛਾ, ਪਹਿਲੇ ਤਾਂ ਇਹ ਦੱਸਿਓ ਕਿ ਉਦੋਂ ਜਦੋਂ ਮੱਝ ਤੁਸੀਂ ਲਿਆਂਦੇ ਹੋ ਆਂਦਿਆਂ ਉਹਨੂੰ ਕੀ ਇਹਤਿਆਤ ਕਰਦੇ ਹੋ ਪਾਣੀ ਲਾਗ ਤੋਂ ਬਚਾਉਣ ਲਈ? ਉਹਨੂੰ ਆਂਦਿਆਂ ਬਸ ਗੰਢੇ, ਗੁੜ, ਅਦਰਕ ਕੁੱਟ ਕੇ ਦੇਖ ਲਈਦਾ। ਇੱਕ ਵਾਰੀ ਦਿੰਦੇ ਬਸ? ਨਹੀਂ, ਹਰ ਤੀਸਰੇ ਚੌਥੇ ਪੰਜਵੇਂ ਦਿਨ ਦੇ ਸਾਰਿਆਂ ਨੂੰ ਰੂਟੀਨ ਨਾਲ ਦੇਈਦਾ। ਅੱਛਾ। ਹਾਂਜੀ, ਮਸਾਲਾ ਦਿੰਦੇ। ਠੀਕ ਹੈ। ਯਾਨੀ ਤੁਸੀਂ ਆਪਣੇ ਡੰਗਰਾਂ ਨੂੰ ਮਸਾਲਾ ਦਿੰਦੇ ਰਹਿੰਦੇ? ਹਾਂਜੀ, ਦਿੰਦੇ ਰਹਿੰਦੇ। ਉਹਦੇ ਹੋਰ ਵੀ ਫਾਇਦੇ ਨੇ ਕਿ ਜ਼ਹਿਰ ਜ਼ੂਰ ਅੰਦਰ ਮਰ ਜਾਂਦਾ? ਹਾਂਜੀ, ਬਾਈ ਬਾਦੀ ਖਤਮ ਹੋ ਜਾਂਦੀ ਹੈ ਜ਼ਹਿਰ ਜ਼ੂਰ, ਫਿਰ ਦੁੱਧ 'ਚ ਸਮੈਲ ਵੀ ਨਹੀਂ ਆਉਂਦੀ। ਜ਼ਬਰਦਸਤ, ਕੀ ਬਾਤ ਹੈ ਜੀ। ਅੱਛਾ, ਹੁਣ ਇਹ ਦੱਸਿਓ ਕਿ ਡੰਗਰ ਤੁਹਾਡੇ ਕੋਲ ਇੱਥੇ ਆ ਗਿਆ, ਹੁਣ ਤੁਸੀਂ ਇਹ ਡੰਗਰ ਨੂੰ ਕਿਹੜੇ ਪੱਠੇ ਪਾਉਂਦੇ ਹੋ? ਸਬਜ਼ 'ਚ ਕੀ ਪਾਉਂਦੇ ਹੋ? ਔਰ ਵੰਡੇ 'ਚ ਤੁਸੀਂ ਦੱਸਿਆ ਕਿ ਸੁੜੀ ਪਾ ਰਹੇ ਹੋ ਤੁਸੀਂ, ਔਰ ਦੂਸਰੀ ਪਾ ਰਹੇ ਕਣਕ ਕਮਾਦ। ਠੀਕ ਹੈ। ਹਾਂਜੀ। ਇਹਨਾਂ ਦੀ ਮਿਕਦਾਰ ਦੱਸਿਓ, ਕਿੰਨਾ ਸਬਜ਼ ਚਾਰਾ ਪਾ ਰਹੇ ਹੋ ਔਰ ਕਿੰਨਾ ਵੰਡਾ ਪਾ ਰਹੇ ਹੋ? ਤਕਰੀਬਨ ਇਹਨੇ ਡੰਗਰਾਂ ਨੂੰ ਜਿਹੜਾ ਨਾ ਕੋਈ 20 50 ਸਾਲਾ ਹੁੰਦਾ, 2 ਰੇੜੇ ਕਮਾਦ ਹੁੰਦਾ। ਠੀਕ ਹੈ। 1 ਰੇੜਾ ਵਿੱਚ ਕਣਕ ਦਾ ਹੁੰਦਾ, ਮਿਕਸ ਹੀ ਕਰੀਦਾ ਸਾਰਾ। ਠੀਕ ਹੈ। ਜਿਹੜਾ ਇਹ ਵੰਡਾ ਇਹਨਾਂ ਦਾ ਬਣਾਉਂਦੇ ਹੋ ਪਏ ਉਹ ਭੇਜ ਕੇ ਪਾਉਂਦੇ ਪਏ? ਠੀਕ ਹੈ। ਇੱਕ ਮੱਝ ਨੂੰ ਔਸਤਨ ਕਿੰਨਾ ਵੰਡਾ ਪਾਉਂਦੇ ਪਏ? ਭੇਜ ਕੇ ਜਿਹੜਾ ਤਕਰੀਬਨ 4-4.5 ਕਿਲੋ ਹੁੰਦਾ। ਅੱਛਾ। ਇੱਕ ਮੱਝ ਦਾ। ਹੁਣ ਇਹ ਦੱਸਿਓ ਜ਼ਰਾ ਹਿਸਾਬ ਲਾ ਕੇ ਸੋਚ ਕੇ ਦੱਸਿਓ ਕਿ ਤੁਹਾਡਾ ਇੱਕ ਮੱਝ ਤੇ ਡੇਲੀ ਦਾ ਕਿੰਨਾ ਖਰਚ ਆਉਂਦਾ ਪਿਆ? ਇੱਕ ਮੱਝ ਤੇ ਤਕਰੀਬਨ ਸਾਡਾ ਡੇਲੀ ਦਾ ਖਰਚਾ ਤਕਰੀਬਨ 250-300 ਰੁਪਇਆ ਹੈ। 250-300 ਰੁਪਇਆ। ਠੀਕ ਹੋ ਗਿਆ। 250-300 ਜ਼ਰਾ ਸਾਨੂੰ ਕਾਊਂਟ ਕਰਕੇ ਦੱਸਿਓ ਕਿ ਇਹਦੇ 'ਚ ਕਿਸ ਹਵਾਲੇ ਨਾਲ 250-300 ਹੈ। ਮਜ਼ਦੂਰ ਤੁਸੀਂ ਰੱਖੇ ਨੇ ਨਾਲ? ਜੀ। ਉਹਨਾਂ ਦੀ ਵੀ ਮਜ਼ਦੂਰੀ ਪਾ ਲਿਓ। ਕਿੰਨੇ ਬੰਦੇ ਰੱਖੇ ਨੇ 40 ਜਾਨਵਰ ਵਾਸਤੇ? ਅਸੀਂ 4 ਬੰਦੇ। 4 ਬੰਦੇ ਰੱਖੇ ਨੇ। 4 ਬੰਦੇ ਜ਼ਿਆਦਾ ਨਹੀਂ? 4 ਬੰਦੇ ਜ਼ਿਆਦਾ ਨਹੀਂ? ਨਹੀਂ, ਅਸੀਂ 4 ਰੱਖੇ, ਨਾਲ ਹੋਰ ਬਾਹਰ ਦਾ ਵੀ ਕੰਮ ਸ਼ਾਮ ਹੈ। ਅੱਛਾ, ਠੀਕ ਹੈ। ਹੁਣ ਇਹ ਦੱਸਿਓ ਕਿ ਉਹਨਾਂ ਦੀ ਮਜ਼ਦੂਰੀ ਵੀ ਪਾ ਕੇ ਨਾਲ ਬਿਜਲੀ ਦਾ ਬਿੱਲ ਵਗੈਰਾ ਵੀ ਪਾ ਕੇ ਤੇ ਹੋਰ ਜਿਹੜਾ ਕੋਈ ਅਜ਼ਾਫੀ ਖਰਚੇ ਇੰਨਾ ਹੀ ਬਣ ਜਾਂਦਾ? ਇੰਨਾ ਹੀ ਬਣਦਾ। ਠੀਕ ਹੋ ਗਿਆ। ਜ਼ਬਰਦਸਤ। ਇਹਦੀ ਤੁਸੀਂ ਕੈਲਕੂਲੇਸ਼ਨ ਬੜੀ ਅੱਛੀ ਕੀਤੀ ਹੈ। ਲੋਕ ਜਿਹੜੇ ਨਵੀਂ ਪੇ ਕਹਿੰਦੇ ਨੇ ਜੀ 1000 500 ਦੀ 600 ਰੁਪਏ ਖਰਚਾ ਨਹੀਂ ਹੈ। ਨਹੀਂ, ਉਹ ਜ਼ਿੰਦਾਬਾਦ। ਸੱਚੀ ਗੱਲ ਕਰਨ ਦਾ ਆਪਣਾ ਹੀ ਮਜ਼ਾ ਹੈ। ਅੱਛਾ, ਦੱਸਿਓ ਕਿ 300-350 ਖਰਚ ਤੁਹਾਡਾ ਆ ਗਿਆ। ਹੁਣ ਤੁਹਾਨੂੰ ਇਹ ਮੱਝਾਂ ਦਿੰਦੀਆਂ ਕੀ ਨੇ? ਮੱਝਾਂ ਮਾਸ਼ਾਅੱਲਾ ਠੀਕ ਹੈ। ਤਕਰੀਬਨ ਜਿਹੜਾ ਨਾ ਜਿਹੜੀ ਮਾੜੀ ਤੋਂ ਮਾੜੀ ਮੱਝ ਉਹ ਵੀ 1000 ਦੁੱਧ ਕੱਢ ਛੱਡਦੀ ਹੈ। 1000 ਦੁੱਧ 900 ਦਾ 1000 ਦਾ ਹੁੰਦਾ। ਯਾਨੀ ਕਿ 300 ਰੁਪਇਆ ਲਗਾ ਕੇ ਤੁਹਾਨੂੰ ਅਗਰ 1000 ਮਿਲਦਾ ਤਾਂ 700 ਰੁਪਏ ਤੁਹਾਨੂੰ ਬਚਤ ਡੇਲੀ ਦੀ ਹੋ ਜਾਂਦੀ ਹੈ। ਤੇ ਇਹ ਤੇ ਉਹ ਮੱਝ ਨਾ ਜਿਹੜੀ ਕਿ ਲਹਿਰੀ ਦੁੱਧ ਦੇ ਰਹੀ ਹੈ। ਲੇਕਿਨ ਜਦੋਂ ਮੱਝ ਦੁੱਧ ਘਟਾਉਣ ਸ਼ੁਰੂ ਹੋ ਜਾਂਦੀ ਹੈ ਫਿਰ ਬਸ ਫਿਰ ਉਹ ਨਾਲ ਹੀ ਫਿਰ ਨਾਲ ਦੂਸਰੀਆਂ ਵੀ ਨਾਲ ਖਰਚਾ ਨਾਲ ਲੈੜੀਆਂ ਵੀ ਹੁੰਦੀਆਂ ਨਾਲ ਵਿੱਚ। ਇਸ ਤਰ੍ਹਾਂ ਹੁਣ ਇਸ ਟਾਈਮ ਵੀ ਹਨ 7-8 ਮੱਝਾਂ ਨੇ ਸਾਡੇ ਕੋਲ। ਸਹੀ ਹੈ। ਜਿਹੜੀਆਂ ਦੁੱਧ ਨਹੀਂ ਦੇ ਰਹੀਆਂ ਤਾਂ ਉਹਨਾਂ ਦੇ ਖਰਚੇ ਵੀ ਨਾਲ ਹੀ ਨੇ ਫਿਰ ਇਹਨਾਂ ਚਲਾਣੇ ਨੇ ਜਿਹੜੀਆਂ ਲੈ ਰਹੀਆਂ ਨੇ। ਜ਼ਬਰਦਸਤ। ਵਾਰਿਸ ਸਾਹਿਬ ਤੁਸੀਂ ਬੜੀ ਜ਼ਬਰਦਸਤ ਔਰ ਸੱਚੀਆਂ ਗੱਲਾਂ ਕਰ ਰਹੇ ਹੋ। ਇਹ ਦੱਸਿਓ ਕਿ ਇਹ ਕੰਮ ਕਿਹਦਾ ਹੈ, ਕਿਹੋ ਜਿਹਾ ਕੰਮ? ਠੀਕ ਹੈ, ਮਾਸ਼ਾਅੱਲਾ ਸੋਹਣਾ। ਇਸ ਕੰਮ 'ਚ ਨੁਕਸਾਨ ਤਾਂ ਨਹੀਂ? ਕੋਈ ਨੁਕਸਾਨ ਨਹੀਂ, ਮਿਹਨਤ ਕਰੇ ਕੋਈ ਨੁਕਸਾਨ ਨਹੀਂ। ਜਿਹੜੇ ਲੋਕ ਆਂਦੇ ਨੇ ਕਿ ਜੀ ਸਾਨੂੰ ਪੱਲਿਓਂ ਪੈਂਦਾ ਪਿਆ, ਜਿਹੜੇ ਲੋਕ ਕਹਿੰਦੇ ਨੇ ਪੱਲਿਓਂ ਪੈਂਦਾ ਉਹ ਕਰਦੇ ਹੀ ਕੁਛ ਨਹੀਂ। ਡੰਗਰਾਂ ਨੂੰ ਪੱਠਿਆਂ ਨਹੀਂ ਟਾਈਮ ਨਾਲ ਪਾਣਾ, ਕੁਝ ਵੇਖਣਾ ਤੱਕਣਾ ਨਹੀਂ, ਧਿਆਨ ਰੱਖਣਾ ਨਹੀਂ ਤਾਂ ਫਿਰ ਡੰਗਰ ਤਾਂ ਆਇਆ ਹੋ ਜਾਂਦਾ ਨੁਕਸਾਨ ਹੀ।
ਸਹੀ ਹੈ। ਇਹਨਾਂ ਦੀ ਕੇਅਰ ਕਰੋ ਤੇ ਜਾਨਵਰ ਤੇ ਨੁਕਸਾਨ ਨਹੀਂ ਕਰਦੇ। ਜ਼ਬਰਦਸਤ, ਕੀ ਬਾਤ ਹੈ। ਅੱਛਾ ਹੁਣ ਇਹ ਦੱਸਿਓ ਕਿ ਤੁਸੀਂ ਨੁਕਸਾਨ ਦੇ ਬਾਰੇ ਚ ਵੀ ਦੱਸ ਰਿਹਾ, ਨਾਲ ਇਹਨਾਂ ਦੇ ਇਹ ਵੀ ਸਾਰੇ ਮਾਲੂਮਾਤ ਦੱਸ ਰਹੇ, ਇਸ ਕੰਮ 'ਚ ਕੋਈ ਮਸਾਇਲ ਵੀ ਹਨ? ਜਾਨਵਰ ਦਾ ਬਿਮਾਰ ਹੋ ਜਾਣਾ ਜਾਂ ਕੋਈ ਜਾਨਵਰ ਜਿਹੜਾ ਵੇ ਉਹ ਸਹੀ ਨਹੀਂ ਨਿਕਲਦਾ, ਕੋਈ ਹੋਰ ਪ੍ਰੋਬਲਮ, ਕੋਈ ਤੁਸਾਂ ਕੋਈ ਮਸਲਾ ਮਸਾਇਲਾ ਦਾ ਵੇਖਿਆ? ਸਭ ਤੋਂ ਵੱਡੀ ਤਾਂ ਗੱਲ ਹੈ ਭਾਜੀ, ਸਾਨੂੰ ਇੰਨਾ ਚਿਰ ਹੋ ਗਿਆ ਅਜੇ ਤੱਕ ਸਾਡਾ ਡੰਗਰ ਜਾਇਆ ਜਾਨਵਰ ਨਹੀਂ ਜਾਇਆ ਹੋਇਆ ਕਿ ਸਾਡੇ ਅਸੀਂ ਦੁੱਧ 'ਚ 2 ਨੰਬਰ ਹੀ ਨਹੀਂ ਕਰਦੇ, ਪਾਣੀ ਛਾਣੀ ਵਾਲੀ ਕੋਈ ਸਾਡਾ ਚੱਕਰ ਨਹੀਂ। ਅੱਛਾ ਠੀਕ ਹੈ, ਜਦੋਂ ਬੰਦਾ ਦੁੱਧ 'ਚ ਮਿਲਾਵਟ ਕਰਨ ਲੱਗ ਪਏ ਫਿਰ ਜ਼ਾਹਰ ਕਿਸੇ ਨਾ ਕਿਸੇ ਪਾਸੇ ਫਿਰ ਨਿਕਲਣਾ ਹੀ ਹੈ। ਓਏ ਕੀ ਬਾਤ ਹੈ, ਜ਼ਬਰਦਸਤ ਗੱਲ ਤੁਸੀਂ ਕੀਤੀ ਹੈ ਕਿ ਜਦੋਂ 2 ਨੰਬਰੀ ਕਰੋਗੇ, 2 ਨੰਬਰੀ ਕਰੋ ਤਾਂ ਜਿੱਡਾ ਵੀ ਸੋਹਣਾ ਡੰਗਰ ਲਾਓਗੇ ਬਚਣਾ ਨਹੀਂ ਤੇ ਜਦੋਂ ਬੰਦਾ 2 ਨੰਬਰ ਹੀ ਨਾ ਕਰੇ ਤਾਂ ਫਿਰ ਕੁਝ ਨਹੀਂ। ਓਏ ਹੋਏ ਜ਼ਬਰਦਸਤ, ਅੱਲਾ ਦੀ ਰਹਿਮਤ ਹੀ। ਵਾਰਿਸ ਭਾਈ ਜ਼ਬਰਦਸਤ ਜਨਾਬ, ਤੁਸੀਂ ਬੜੀ ਅਹਿਮ ਜਿਹੜੀ ਨਾ ਗੱਲ ਸੁਣਾਈ ਹੈ ਕਿ ਜਿਹੜੇ ਲੋਕ 2 ਨੰਬਰੀ ਕਰਦੇ ਨੇ ਤੇ ਫਿਰ ਕਹਿੰਦੇ ਨੇ ਸਾਡਾ ਭਲਾ ਵੀ ਹੋਏ, ਉਹ ਕੰਮ ਨਹੀਂ ਕਰਨਾ ਚਾਹੀਦਾ। ਅੱਛਾ ਤੁਸੀਂ ਕਿਹਾ ਕਿ ਇਹਦੇ 'ਚ ਕੋਈ ਐਡੇ ਖਾਸ ਮਸਾਇਲ ਨਹੀਂ ਹੈ? ਨਹੀਂ ਕੋਈ ਨਹੀਂ। ਹੁਣ ਇਹ ਦੱਸਿਓ ਕਿ ਜਿਹੜੇ ਜਾਵਾਂ ਦਾ ਕੀ ਕਰਦੇ ਹੋ? ਜਾਵਾਂ ਦਾ ਦੁੱਧ ਸ਼ੁੱਧ ਨੂੰ ਸਹੀ ਪਿਆਈਦਾ। ਅੱਛਾ, ਤੇ ਕੋਸ਼ਿਸ਼ ਕਰੀਦਾ ਨਹੀਂ ਇਨਸ਼ਾਅੱਲਾ ਜ਼ਾਇਆ ਨਹੀਂ ਹੁੰਦੇ। ਤੁਹਾਡੇ ਜਾ ਜ਼ਾਇਆ ਨਹੀਂ ਹੁੰਦੇ? ਨਹੀਂ। ਬਹੁਤ ਜ਼ਬਰਦਸਤ। ਹੁਣ ਇਹ ਦੱਸੋ ਕਿ ਇਹ ਜਿਹੜੇ ਜਾ ਨੇ ਇਹਨਾਂ ਨੂੰ ਕਿੰਨੀ ਦੇਰ ਤੱਕ ਦੁੱਧ ਪਿਲਾਉਂਦੇ ਹੋ? ਅਸੀਂ 4 ਮਹੀਨੇ ਤੱਕ ਪਿਆਉਂਦੇ ਇਹਨਾਂ ਨੂੰ। ਠੀਕ ਹੈ, ਅਗਲੇ 2 ਥਾਂ। ਸਹੀ ਹੈ। ਜੇ ਸਮਝਦੇ ਆ ਕਿ ਨਹੀਂ ਚੰਗਾ ਲੱਗਾ ਬਹੁਤਾ ਦੁੱਧ ਨੂੰ ਥੋੜਾ ਘਟਾ ਲਈਦਾ। ਸਹੀ ਹੈ। ਹਾਂਜੀ। ਜਾਵਾਂ ਨੂੰ ਤੁਸੀਂ ਕਿੱਡਾ ਕੁ ਕਰਕੇ ਵੱਡਾ ਉਹਨਾਂ ਨੂੰ ਵੇਚਦੇ ਹੋ? ਜਿਹੜੇ ਕੱਟੇ ਕੋਸ਼ਿਸ਼ ਕਰਨੇ ਹੀ ਵੇਚਦੇ ਨਹੀਂ। ਕੱਟੇ ਵੀ ਨਹੀਂ ਵੇਚਦੇ? ਨਹੀਂ। ਅੱਛਾ, ਤੇ ਚਲੋ ਮੱਝਾਂ ਤੇ ਹੋ ਗਈਆਂ ਘਰ ਦੀਆਂ ਬਣੀ ਜਾਂਦੀਆਂ ਨੇ, ਲੇਕਿਨ ਜਿਹੜੇ ਕੱਟੇ ਨੇ ਉਹ ਬਰੀਡਰ ਕਰਕੇ ਵੇਚਦੇ ਹੋ ਜਾਂ ਫਿਰ ਉਹਨਾਂ ਨੂੰ? ਨਹੀਂ, ਉਹਨਾਂ ਨੂੰ ਗੋਸ਼ਤ ਵਾਲੇ ਨੂੰ ਭੇਜ ਦਿੰਦੇ? ਨਹੀਂ, ਗੋਸ਼ਤ ਵਾਲੇ ਨੂੰ ਭੇਜਦੇ, ਆਪੇ ਕੋਸ਼ਿਸ਼ ਕਰੀਦਾ ਕੁਰਬਾਨੀ ਅੱਗੇ ਪਿੱਛੇ। ਅੱਛਾ, ਤੇ ਜਿਹੜੇ ਅਜ਼ਾਫੀ ਵੀ ਜਾਂਦੇ ਨੇ ਉਹਨਾਂ ਨੂੰ ਵੀ ਨਹੀਂ ਵੇਚਦੇ? ਨਹੀਂ, ਉਹਨਾਂ ਨੂੰ ਫਿਰ ਵੇਚ ਲਈਦਾ ਜਿਹੜਾ ਅਜ਼ਾਫੀ। ਅੱਛਾ ਠੀਕ ਹੈ, ਜ਼ਰਾ ਵੱਜ ਜਾਂਦਾ, ਠੀਕ ਹੋ ਗਿਆ। ਅੱਛਾ ਕੋਈ ਤੁਸੀਂ ਗਾਵਾਂ ਵੀ ਰੱਖੀਆਂ ਨੇ ਕਿ ਨਹੀਂ? ਗਾਂ ਕੋਈ ਨਹੀਂ ਰੱਖੀ। ਕੀ ਗੱਲ ਹੈ ਕਿ ਤੁਸੀਂ ਮੱਝਾਂ ਰੱਖੀਆਂ ਗਾਵਾਂ ਨਹੀਂ ਰੱਖੀਆਂ? ਗਾਂ ਰੱਖੀ ਉਹ ਦੁੱਧ ਬਹੁਤ ਦਿੰਦੀਆਂ ਨੇ ਦੁੱਧ, ਫਿਰ ਉਹ ਜਰਾ ਦੁੱਧ ਲੈਣ ਵਾਲੇ ਵੀ ਜਿਹੜਾ ਨਖਰਾ ਕਰਦੇ ਨੇ। ਅੱਛਾ, ਹਾਂਜੀ। ਲੇਕਿਨ ਉਹਨੂੰ ਬਿਹਤਰ ਮੱਝਾਂ ਨੇ ਜਾਂ ਗਾਵਾਂ ਨੇ ਤੁਹਾਡੀ ਨਜ਼ਰ? ਸਾਡੇ ਵਾਸਤੇ ਬਿਹਤਰ ਨੇ, ਅਸੀਂ ਮੱਝਾਂ ਰੱਖੀਆਂ ਨੇ। ਅੱਛਾ, ਕੁਝ ਲੋਕ ਕਹਿੰਦੇ ਨੇ ਗਾਵਾਂ ਜਿਹੜੀਆਂ ਨੇ ਉਹ ਬੜੀ ਜਲਦੀ ਸੂ ਪੈਂਦੀਆਂ ਨੇ ਔਰ ਦੁੱਧ ਵੀ ਉਹਨਾਂ ਦਾ ਜ਼ਿਆਦਾ ਹੁੰਦਾ ਹੈ। ਨਹੀਂ, ਮੱਝਾਂ ਵੀ ਉਹ 2-3 ਮਹੀਨੇ ਗਾਂ ਦੁੱਧ ਦਿੰਦੀ ਹੈ, ਬਾਅਦ ਚ ਬਣ ਜਾਂਦੀ ਹੈ, ਫਿਰ 2-4 ਮਹੀਨੇ ਕੱਢ ਕੇ ਫਿਰ ਸੂ ਪੈਂਦੀ ਹੈ। ਮੱਝਾਂ ਨੇ ਆ ਕਿ ਸਾਲ ਤੇ ਦੁੱਧ ਦੇਣਾ ਨਾ ਸਕੂਨ ਨਾਲ, ਤਾਂ ਅੱਗੋਂ ਵੀ ਸਾਲ ਦੁੱਧ ਦੇ ਕੇ ਵੀ ਇਹਨੇ ਬਾਅਦ ਚ ਬਣਨਾ ਦੁੱਧ 5ਵੇਂ-6ਵੇਂ ਮਹੀਨੇ ਤੱਕ ਦੇਣਾ ਹੀ। ਠੀਕ ਹੈ। ਇਹ ਲੰਮੇ ਨਸਲਾਂ ਨਹੀਂ ਬਾਬਾ ਦੁੱਧ ਦੇ ਸਕਦੀਆਂ। ਸਹੀ ਹੋ ਗਿਆ। ਅੱਛਾ ਹੁਣ ਇਹ ਦੱਸਿਓ ਕਿ ਤੁਹਾਡੇ ਮੱਝ ਦੀ ਲਾਮ ਕਿੰਨੀ, ਯਾਨੀ ਕਿੰਨੀ ਦੇਰ ਤੱਕ ਦੁੱਧ ਦਿੰਦੀ ਰਹਿੰਦੀ ਹੈ? ਸਾਡੇ ਕੋਲ ਮੱਝ ਜਨਾਬ 2.5 ਸਾਲ ਹੋ ਗਿਆ ਸੂਈ ਦੀ, ਅੱਗੋਂ ਹੁਣ 3 ਮਹੀਨੇ ਹੋਇਆ ਬਣਿਆ ਦੁੱਧ ਦਿੰਦੀ ਵੀ 8 ਵਾਰੀ ਹੁੰਦੇ। ਜ਼ਬਰਦਸਤ, ਮਤਲਬ 2.5 ਸਾਲ ਤੱਕ ਲਗਾਤਾਰ ਦੁੱਧ ਦਿੰਦੀ ਹੈ? 2.5 ਸਾਲ ਹੋ ਗਿਆ, ਉਹਦਾ ਕਟਾ ਵੀ ਵੇਚ ਛੜਿਆ ਹੋਇਆ 55,000 ਦਾ। ਅੱਛਾ ਹਾਂਜੀ ਠੀਕ ਹੈ, ਉਹ ਤੁਸੀਂ ਦੱਸਿਆ ਕਿ ਤੁਸੀਂ ਛੋਟੇ ਨਹੀਂ ਵੱਡੇ ਕਰਕੇ ਵੇਚਦੇ ਹੋ। ਅੱਛਾ ਹੁਣ ਇਹ ਦੱਸੋ ਕਿ ਮੱਝ ਦਾ ਅਗਰ ਦੁੱਧ ਘਟਾਉਣਾ ਸ਼ੁਰੂ ਹੋਈਏ ਉਹਦਾ ਦੁੱਧ ਕਿਸ ਤਰ੍ਹਾਂ ਮੇਨਟੇਨ ਰੱਖਿਆ ਜਾਏ, ਕਿਸ ਤਰ੍ਹਾਂ ਉਹਦਾ ਦੁੱਧ ਉਹੀ ਰਹੇ, ਯਾਨੀ ਅਗਰ ਉਹ 10 ਕਿਲੋ ਦੇ ਰਹੀ ਹੈ 8 ਕਿਲੋ ਦੇ ਰਹੀ ਹੈ ਤੇ ਉਹ ਘਟਾਉਣ ਲੱਗ ਪਈ ਹੈ ਤੇ ਉੱਥੇ ਹੀ ਉਹਨੂੰ ਵਾਪਸ ਲਿਆਇਆ ਜਾਏ, ਉਹਦੇ ਵਾਸਤੇ ਕੋਈ ਹੈ ਨੁਸਖਾ ਤੁਹਾਡੇ ਕੋਲ? ਹਾਂਜੀ, ਉਹਦੇ ਵਾਸਤੇ ਕੀ ਦੱਸਿਓ ਜੀ? ਉਹਦੇ ਵਾਸਤੇ ਆਈ ਤੇਲ ਦੇਈਦਾ, ਥੋੜਾ ਜਿਹਾ ਦੁੱਧ ਮਿਰਚ ਦੇਈਦਾ, ਫਿਰ ਉਹ ਸੈੱਟ ਹੋ ਜਾਂਦੀ ਫਿਰ। ਠੀਕ ਹੈ। ਹਾਂਜੀ, ਮਸਾਲਾ ਦੇਈਦਾ, ਸੈੱਟ ਹੋ ਜਾਂਦੀ। ਸਹੀ ਹੈ। ਤੁਸੀਂ ਝੋਟੇ ਵੀ ਰੱਖੇ ਨੇ, ਬਰੀਡਰ ਵੀ ਰੱਖੇ ਨੇ? ਹਾਂਜੀ, 2 ਨੇ। ਕਿੰਨੀਆਂ ਮੱਝਾਂ ਦੇ ਵਿੱਚ ਕਿੰਨੇ ਬਰੀਡਰ ਹੋਣੇ ਚਾਹੀਦੇ ਨੇ? 40 ਮੱਝਾਂ ਨੇ ਤੁਹਾਡੇ ਕੋਲ, ਤੁਸੀਂ ਇੱਕ ਝੋਟੇ ਨਾਲ ਕੰਮ ਚਲਾਉਂਦੇ ਹੋ ਜਾਂ 2 ਰੱਖੇ ਨੇ? 2 ਨਾਲ ਚੱਲਦਾ, ਬਾਕੀ ਸਾਡੇ ਕੋਲ ਤੇ ਇਸ ਟਾਈਮ ਪਹਿਲੇ ਇੱਕ ਹੀ ਤੇ ਹੁਣ ਦੂਸਰਾ। ਜਦੋਂ ਤੁਹਾਡਾ ਇਹ ਝੋਟਾ ਤੁਸੀਂ ਇਹਨਾਂ ਦੇ ਵਿੱਚ ਖੋਲ ਕੇ ਰੱਖਦੇ ਹੋ ਜਾਂ ਬੰਨ ਕੇ ਰੱਖਦੇ ਹੋ? ਖੋਲੀ ਦਾ ਕਦੇ ਬੱਜੇ ਹੀ ਰਹਿੰਦਾ। ਠੀਕ ਹੈ। ਹਾਂਜੀ, ਜਦੋਂ ਵੇਖਦੇ ਕੋਈ ਮੱਝ ਬਣਨ ਵਾਲੀ ਹੋਏ, ਬੋਲੀ ਹੋਏ, ਅੱਛਾ, ਫਿਰ ਅਸੀਂ ਉਹਨੂੰ ਖੋਲ ਲਈਦਾ। ਅੱਛਾ ਹੁਣ ਇਹ ਗੱਲ ਦੱਸਿਓ ਕਿ ਮੱਝ ਜਦੋਂ ਬਣਨ ਵਾਲੀ ਹੋ ਜਾਂਦੀ ਹੈ, ਬੋਲ ਪੈਂਦੀ ਹੈ, ਤੁਹਾਨੂੰ ਆਪ ਹੀ ਪਤਾ ਚੱਲ ਜਾਂਦਾ? ਹਾਂਜੀ, ਪਤਾ ਚੱਲ ਜਾਂਦਾ। ਠੀਕ ਹੈ, ਮਾਸ਼ਾਅੱਲਾ 10 ਸਾਲ ਤੁਸੀਂ ਕੰਮ ਕਰ ਰਹੇ ਹੋ, ਸਮਝ ਜਾਂਦੇ ਹੋ। ਸਮਝ ਜਾਂਦੇ। ਤੇ ਅਗਰ ਕਦੀ ਇਸ ਤਰ੍ਹਾਂ ਵੀ ਹੋਇਆ ਕਿ ਨਾ ਪਤਾ ਚੱਲੇ? ਨਹੀਂ, ਇਸ ਤਰ੍ਹਾਂ ਨਹੀਂ ਹੋਇਆ, ਪਤਾ ਚੱਲ ਜਾਂਦਾ। ਜ਼ਬਰਦਸਤ। ਔਰ ਅਗਰ ਨਾ ਵੀ ਹੋਏ ਤੇ ਜ਼ਾਹਿਰ ਤੁਸੀਂ ਝੋਟਾ ਰੱਖਿਆ, ਉਹ ਪਿਆ ਖੋਲਦਾ ਪਤਾ ਚੱਲ ਜਾਂਦਾ। ਛੱਡੀ ਦਾ ਕਦੇ ਤੁਹਾਡੀਆਂ ਮੱਝਾਂ ਜਿਹੜੀਆਂ ਨੇ ਉਹ ਕਿੰਨੀ ਦੇਰ ਬਾਅਦ ਬਣ ਜਾਂਦੀਆਂ ਨੇ, ਕਿਉਂਕਿ ਤੁਸੀਂ 2 ਝੋਟੇ ਰੱਖੇ ਨੇ? ਸਾਡੀ ਮੱਝ ਤਕਰੀਬਨ ਘੱਟ ਤੋਂ ਘੱਟ ਵੀ 8-9 ਮਹੀਨੇ ਦੁੱਧ ਦੇ ਕੇ ਫਿਰ ਬਣਦੀ ਹੈ। ਠੀਕ ਹੈ। ਹਾਂਜੀ, ਜ਼ਬਰਦਸਤ। ਯਾਨੀ ਤੁਹਾਨੂੰ ਜਦੋਂ ਕੋਈ ਪਰੇਸ਼ਾਨੀ ਨਹੀਂ ਆਉਂਦੀ? ਨਹੀਂ, ਕੋਈ ਪਰੇਸ਼ਾਨੀ। ਸਰ ਇਹ ਜਿਹੜਾ ਕੰਮ ਹੈ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਇਸ ਕੰਮ 'ਚ ਆਉਣਾ ਚਾਹੁੰਦੇ ਨੇ ਜੀ, ਬਾਹਰ ਦੀ ਦੁਨੀਆ ਵਿੱਚ ਸਊਦੀਆ, ਦੁਬਈ, ਦੂਸਰੇ ਮੁਲਕਾਂ 'ਚ ਲੋਕ ਸਾਡੀ ਵੀਡੀਓ ਵੇਖਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਬਾਹਰ ਰਹਿ ਕੇ ਕੰਮ ਅੱਛਾ ਹੈ ਜਾਂ ਇੱਥੇ ਆਪਣੇ ਮੁਲਕ 'ਚ ਰਹਿ ਕੇ ਕੰਮ ਅੱਛਾ ਹੈ? ਇੱਥੇ ਠੀਕ ਹੈ, ਕੰਮ ਮਜ਼ਦੂਰੀ ਕਰੇ ਬੰਦਾ, ਮਿਹਨਤ ਕਰੇ। ਅੱਛਾ ਠੀਕ ਹੈ ਨਾ, ਜਿਸ ਤਰ੍ਹਾਂ ਬਾਹਰ ਕਰਦੇ ਨੇ ਮਿਹਨਤ, ਉਸ ਤਰ੍ਹਾਂ ਇੱਥੇ ਵੀ ਆ ਕਰਨ ਤੇ ਘਾਟਾ ਨਹੀਂ। ਹੁਣ ਸਾਨੂੰ ਇਹ ਗੱਲ ਦੱਸੋ ਕਿ ਇੱਕ ਬੰਦਾ ਨਵਾਂ ਇਸ ਕੰਮ 'ਚ ਆਉਣਾ ਚਾਹੁੰਦਾ ਹੈ, ਕਿੰਨੀਆਂ ਮੱਝਾਂ ਤੋਂ ਕੰਮ ਸ਼ੁਰੂ ਕਰੇ? ਅਸੀਂ ਤਾਂ ਕੀਤਾ ਹਜੇ 3 ਮੱਝਾਂ ਤੋਂ ਕੰਮ ਸ਼ੁਰੂ। ਅੱਛਾ ਜੀ। ਹਾਂਜੀ, ਉੱਥੋਂ ਅੱਲਾ ਦੀ ਮਿਹਰਬਾਨੀ ਨਾਲ ਜਾਗ ਲੱਗਦੀ ਫਿਰ ਤੱਕ ਪਹੁੰਚ ਗਏ। ਟੋਟਲ ਅਸਾਂ 5 ਮੱਝਾਂ ਬਣਾਈਆਂ, 5 ਤੋਂ ਮੱਝਾਂ ਤੋਂ ਹੀ ਅਸਾਂ ਜਿਹੜਾ 14 ਮੱਝਾਂ ਕੀਤੀਆਂ, ਫਿਰ ਵਿੱਚ ਮੈਂ ਨਵੀਆਂ ਮੁੱਲ ਪਾਈਆਂ, ਨਹੀਂ ਤੇ ਮੱਝਾਂ ਤੋਂ ਮੱਝਾਂ ਪਾਈਆਂ। ਜ਼ਬਰਦਸਤ। ਹਾਂਜੀ। ਤੇ ਇਹ 3 ਮੱਝਾਂ ਤੋਂ 40 ਮੱਝਾਂ ਦਾ ਸਫ਼ਰ ਕਿੰਨੀ ਦੇਰ 'ਚ ਹੋਇਆ? ਅਗਰ ਜੇ ਤੇ ਮੱਝਾਂ ਤੋਂ ਕਰੀਏ ਤੇ ਫਿਰ ਤੇ ਤਕਰੀਬਨ ਜਿਹੜਾ ਨਾ 2-3 ਸਾਲ ਲੱਗ ਜਾਂਦੇ ਨੇ। ਠੀਕ ਹੈ। ਠੀਕ ਹੈ। ਤੇ ਜੇ ਬੰਦੇ ਨੂੰ ਉਂਝ ਤਜਰਬਾ ਹੋਈਏ, ਮੱਝਾਂ ਨੂੰ ਸਮਝੇ, ਫਿਰ ਥੋੜ੍ਹੀਆਂ ਮੁੱਲ ਲੈ ਕੇ ਹੋਰ ਪਾਲੇ ਬੰਦਾ ਫਿਰ। ਠੀਕ ਹੈ। ਯਾਨੀ ਜਿਹੜਾ ਕੋਈ ਨਵਾਂ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਉਹ ਅਗਰ 2-3 ਮੱਝਾਂ ਵੀ ਰੱਖੇ ਔਰ ਕੰਮ ਕਰੇ, ਹਾਂਜੀ, ਪਹਿਲੀ ਬੰਦਾ ਆਪਣਾ ਹੋਏ ਤਾਂ ਫਿਰ ਕੰਮ ਠੀਕ ਹੈ ਜਾਂ ਨਾ ਹੋਏ ਤਾਂ ਫਿਰ ਵੀ?
ਜੇ ਨਾ ਹੋਏ ਤੇ ਫਿਰ ਮੁੱਲ ਦਾ ਫਿਰ ਮਹਿੰਗਾ ਪੈਂਦਾ ਜ਼ਰਾ, ਫਿਰ ਜ਼ਰਾ ਮਹਿੰਗਾ ਪੈਂਦਾ ਹੈ। ਫਿਰ ਠੀਕ ਹੈ, ਪੱਕਾ ਮੁੱਲ ਫਿਰ ਲੈਣਾ ਮਹਿੰਗਾ ਪੈਂਦਾ। ਹੁਣ ਦੱਸਿਓ ਟੋਟਲ ਕਿ ਤੁਹਾਡੇ ਰੋਜ਼ਾਨਾ ਦਾ ਕਿੰਨੇ ਮਣ ਦੁੱਧ ਹੁੰਦਾ ਹੈ ਦੋਵਾਂ ਟਾਈਮਾਂ ਦਾ? ਸਾਡਾ ਤਕਰੀਬਨ ਇਸ ਟਾਈਮ ਹੋ ਜਾਂਦਾ ਤਕਰੀਬਨ 5 ਮਣ ਦੁੱਧ ਹੋ ਜਾਂਦਾ। 5 ਮਣ ਦੁੱਧ ਹੋ ਜਾਂਦਾ। 5 ਮਣ ਦੁੱਧ ਜਿਹੜਾ ਵੇ ਰੇਟ ਕੀ ਚੱਲਦਾ ਪਿਆ ਇੱਥੇ? ਸਾਡੇ ਇੱਥੇ 90 ਰੁਪਏ ਚੱਲਦਾ। 90 ਰੁਪਏ। ਤੇ ਦੁੱਧ ਨੂੰ ਦਿੰਦੇ ਹੋ ਜਾਂ ਆਪ ਹੀ ਵੇਚਦੇ? ਦੁੱਧ ਹੀ ਨਹੀਂ ਦਿੰਦੇ ਅਸੀਂ ਜੀ, ਅੱਛਾ, ਆਪੇ ਦੁੱਧ ਹੀ ਖੜਦਾ ਉਹਨੂੰ 90 ਰੁਪਏ ਦਿੰਦੇ ਤੁਸੀਂ ਖਾਲਸ? ਜੀ ਖਾਲਸ। ਠੀਕ ਹੋ ਗਿਆ। ਇੱਕ ਦੇ ਵਿੱਚ ਅੰਗਾਲ ਦੇ ਵੀ ਜ਼ਿੰਮੇਦਾਰ ਨੇ। ਠੀਕ ਹੈ। ਹਾਂਜੀ। ਅੱਛਾ ਭਾਈ ਜਾਨ ਦੱਸਿਓ ਕਿ ਤੁਹਾਡਾ ਮਹੀਨੇ ਦਾ ਜਿਹੜਾ ਦੁੱਧ ਹੈ ਤੁਸੀਂ ਦੱਸਿਆ ਕਿ 5 ਮਣ, ਇਹ ਕਿੰਨੇ ਦਾ ਬਣ ਜਾਂਦਾ? ਇਹ 5.5 ਲੱਖ ਦਾ ਬਣ ਜਾਂਦਾ ਮਹੀਨੇ ਦਾ ਜੀ। ਡੇਲੀ ਦਾ ਇਹ ਤਕਰੀਬਨ ਬਣਿਆ ਕੋਈ 18,000 ਰੁਪਏ ਦਾ। ਜ਼ਬਰਦਸਤ। 5.5 ਲੱਖ ਦਾ ਤੁਹਾਡਾ ਮਹੀਨੇ ਦਾ ਦੁੱਧ ਬਣਦਾ, ਉਹਦੇ 'ਚ ਤੁਹਾਡਾ ਖਰਚ ਕਿੰਨਾ ਆ ਜਾਂਦਾ? ਖਰਚ ਸਾਡਾ ਤਕਰੀਬਨ 2 ਲੱਖ, ਯਾਨੀ ਤੁਹਾਨੂੰ 3 ਲੱਖ ਜਿਹੜੇ ਉਹਦੀ ਬਚਤ ਹੋ ਰਹੀ ਹੈ। ਸਰ ਬੜੀ ਜ਼ਬਰਦਸਤ ਤੁਸੀਂ ਗੁਫ਼ਤਗੂ ਕੀਤੀ ਹੈ। ਆਖਰੀ ਗੱਲ, ਐਸੀ ਗੱਲ ਜਿਹੜੀ ਕਿਸੇ ਦੇ ਕੰਮ ਆਈ ਹੈ ਸਦਕਾ ਜਾਰੀਆ ਤੌਰ ਤੇ, ਤੁਸੀਂ ਡੰਗਰਾਂ ਦੇ ਹਵਾਲੇ ਨਾਲ ਕਿਸੇ ਨੂੰ ਸਮਝਾਉਣਾ ਚਾਹੋ ਔਰ ਉਹ ਗੱਲ ਜਿਹੜੀ ਮੈਂ ਨਹੀਂ ਪੁੱਛ ਸਕਿਆ, ਕੀ ਦੱਸਣਾ ਚਾਹੋਗੇ ਆਵਾਮ ਨੂੰ? ਠੀਕ ਹੈ, ਮਿਹਨਤ ਕਰੇ ਬਸ ਸਹੀ ਹੈ। ਅੱਛਾ, ਜ਼ਿੰਮੇਦਾਰੀ ਨਾਲ ਹੂੰ, ਤੇ ਇਹਦੇ ਵਿੱਚ ਨੁਕਸਾਨ ਨਹੀਂ। ਠੀਕ ਹੋ ਗਿਆ। ਵਾਰਿਸ ਸਾਹਿਬ ਬਹੁਤ ਸ਼ੁਕਰੀਆ, ਜਜ਼ਾਕੱਲਾ ਜੀ, ਅਸਲਾਮ ਅਲੈਕੁਮ।